ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ 8-8 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 5 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਆਪਾਂ ਡਿਜ਼ਾਈਨ ਬਣਾਉਣਾ। ਪਹਿਲੀ ਸਿਲਾਈ 3 ਕੁੰਡੇ ਉਲਟੇ ਬਣਾਂਗੇ, ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ। ਅਗਲੇ 2 ਕੁੰਡਿਆਂ ਦੇ ਉੱਪਰ ਡਿਜ਼ਾਈਨ ਬਣਾਵਾਂਗੇ। ਇਹਨਾਂ ਦੋਹਾਂ ਕੁੰਡਿਆਂ ਨੂੰ ਛੱਡ ਕੇ ਦੂਸਰੇ ਤੇ ਤੀਸਰੇ ਕੁੰਡੇ ਦੇ ਵਿਚਕਾਰ ਦੀ ਇਸ ਤਰ੍ਹਾਂ ਸਿਲਾਈ ਪਾ ਕੇ ਇੱਕ ਐਕਸਟਰਾ ਕੁੰਡਾ ਬਣਾਵਾਂਗੇ। ਥੋੜਾ ਲੂਜ਼ ਰੱਖਾਂਗੇ ਇਸ ਕੁੰਡੇ ਨੂੰ। ਦੋਹਾਂ ਕੁੰਡਿਆਂ ਨੂੰ ਸਿੱਧਾ ਬੁਣਾਂਗੇ। ਇਸ ਐਕਸਟਰਾ ਕੁੰਡੇ ਨੂੰ ਇਸ ਕੁੰਡੇ ਦੇ ਉੱਪਰ ਦੀ ਉਤਾਰ ਦੇਵਾਂਗੇ। 2 ਕੁੰਡੇ ਸਿੱਧੇ, ਇਸ ਪਹਿਲੇ ਕੁੰਡੇ ਨੂੰ ਛੱਡ ਕੇ 2 4 6 8 ਇਹਨਾਂ 8 ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ। 2 ਕੁੰਡੇ ਉਲਟੇ, 2 ਕੁੰਡੇ ਸਿੱਧੇ। ਇਹ 2 ਕੁੰਡਿਆਂ ਦੇ ਡਿਜ਼ਾਈਨ ਬਣਾਵਾਂਗੇ। ਦੂਸਰੇ ਤੇ ਤੀਸਰੇ ਕੁੰਡੇ ਦੇ ਵਿਚਕਾਰ ਦੀ ਸਿਲਾਈ ਪਾ ਕੇ ਇਹ ਦੇਖੋ ਇਸ ਤਰ੍ਹਾਂ ਇੱਕ ਐਕਸਟਰਾ ਕੁੰਡਾ ਬਣਾਵਾਂਗੇ। ਦੋਹਾਂ ਕੁੰਡਿਆਂ ਨੂੰ ਸਿੱਧਾ ਬੁਣਾਂਗੇ। ਇਸ ਐਕਸਟਰਾ ਕੁੰਡੇ ਨੂੰ ਇਹਨਾਂ ਦੇ ਉੱਪਰ ਦੇ ਉਲਟਾ ਦੇਵਾਂਗੇ। 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ, 2 ਕੁੰਡੇ ਸਿੱਧੇ। ਇਹ ਵਾਲੇ 2 ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਇਸ ਦੂਸਰੇ ਤੇ ਤੀਸਰੇ ਕੁੰਡੇ ਦੇ ਵਿਚਕਾਰ ਦੀ ਇਸ ਤਰ੍ਹਾਂ ਸਿਲਾਈ ਪਾਵਾਂਗੇ। ਇੱਕ ਐਕਸਟਰਾ ਕੁੰਡਾ ਬਣਾਵਾਂਗੇ। ਇਸ ਕੁੰਡੇ ਨੂੰ ਥੋੜਾ ਲੂਜ਼ ਰੱਖਾਂਗੇ। ਦੋਹੇ ਕੁੰਡੇ ਸਿੱਧੇ ਹੀ ਬਣਾਵਾਂਗੇ ਤੇ ਇਸ ਵਾਲੇ ਕੁੰਡੇ ਨੂੰ ਇਹਨਾਂ ਕੁੰਡਿਆਂ ਦੇ ਉੱਪਰ ਦੀ ਉਲਟਾ ਦੇਵਾਂਗੇ। 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ ਤੇ ਲਾਸਟ ਦੇ 3 ਕੁੰਡੇ ਉਲਟੇ। ਦੂਸਰੀ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਲਟਾ ਬੁਣਾਂਗੇ, 2 ਕੁੰਡੇ ਸਿੱਧੇ, 1 ਕੁੰਡਾ ਉਲਟਾ। ਸਿੱਧੀ ਸਾਈਡ ਤੋਂ ਆਏ ਦੇਖੋ ਜਿਹੜੀਆਂ 2 ਕੁੰਡੇ ਦੇ ਆਪਣੇ ਡਿਜ਼ਾਈਨ ਬਣਾਇਆ ਸੀ, ਇਸ ਦਾ ਇਹ ਗੱਠ ਦਾ ਪਹਿਲਾ ਕੁੰਡਾ ਇਸ ਤਰ੍ਹਾਂ ਤੇ ਇੱਕ ਇਹ ਵਾਲਾ ਜਿਹੜਾ ਆਪਾਂ ਨੇ ਸਿੱਧਾ ਕੁੰਡਾ ਬਣਾਇਆ ਸੀ, ਇਹਨਾਂ ਦੀ ਕੇਵਲ ਬਦਲੀ ਕਰਾਂਗੇ। ਇਹ ਦੂਸਰੇ ਕੁੰਡੇ ਨੂੰ ਆਪਾਂ ਪਹਿਲਾਂ ਬੁਣਾਂਗੇ ਤੇ ਪਹਿਲਾਂ ਵਾਲੇ ਕੁੰਡੇ ਨੂੰ ਬਾਅਦ ਵਿੱਚ। ਇਸ ਤਰ੍ਹਾਂ ਇਹਨੂੰ ਸਿਲਾਈ ਤੋਂ ਉਤਾਰ ਕੇ ਦੂਸਰੇ ਕੁੰਡੇ ਨੂੰ ਅੱਗੇ ਲੈ ਆਵਾਂਗੇ ਤੇ ਪਹਿਲੇ ਕੁੰਡੇ ਨੂੰ ਬਾਅਦ ਵਿੱਚ ਬੁਣਾਂਗੇ। ਅੱਗੇ ਜਿਹੜਾ ਇਹ ਗੱਠ ਵਾਲਾ ਕੁੰਡਾ ਤੇ ਇੱਕ ਇਹ ਸਿੱਧਾ ਕੁੰਡਾ, ਹੁਣ ਇਹਨਾਂ ਦੋਹਾਂ ਕੁੰਡਿਆਂ ਦੀ ਕੇਵਲ ਬਦਲੀ ਕਰਾਂਗੇ। ਉਲਟੀ ਸਾਈਡ ਤੋਂ ਇਸ ਕੁੰਡੇ ਨੂੰ ਦੂਸਰੇ ਨੂੰ ਆਪਾਂ ਪਹਿਲਾਂ ਬੁਣਾਂਗੇ, ਪਹਿਲਾਂ ਵਾਲੇ ਕੁੰਡੇ ਨੂੰ ਬਾਅਦ ਵਿੱਚ। ਇੱਕ ਕੁੰਡਾ ਉਲਟਾ, ਇਸ ਪਹਿਲੇ ਕੁੰਡੇ ਨੂੰ ਛੱਡ ਕੇ 2 4 6 8 ਇਹਨਾਂ 8 ਕੁੰਡਿਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ। 2 ਕੁੰਡੇ ਸਿੱਧੇ ਜਿਹੜੇ ਸਿੱਧੀ ਸਾਈਡ ਤੋਂ ਆਪਣੇ ਕੋਲ ਉਲਟੇ ਸੀ, ਇੱਕ ਕੁੰਡਾ ਉਲਟਾ। ਇਹ ਵਾਲੇ 2 ਕੁੰਡਿਆਂ ਦੀ ਕੇਵਲ ਬਦਲੀ ਕਰਾਂਗੇ। ਇਹ ਦੂਸਰੇ ਕੁੰਡੇ ਨੂੰ ਆਪਾਂ ਅੱਗੇ ਲੈ ਕੇ ਆਵਾਂਗੇ, ਅੱਗੇ ਵਾਲੇ ਕੁੰਡੇ ਨੂੰ ਪਿੱਛੇ। ਇਸ ਤਰ੍ਹਾਂ ਦੂਸਰੇ ਕੁੰਡੇ ਨੂੰ ਪਹਿਲਾਂ ਬੁਣਾਂਗੇ ਤੇ ਪਹਿਲਾਂ ਵਾਲੇ ਕੁੰਡੇ ਨੂੰ ਬਾਅਦ ਵਿੱਚ। ਹੁਣ ਇਹ ਵਾਲੇ ਇੱਕ ਇਹ ਵਾਲਾ ਗੱਠ ਵਾਲਾ ਕੁੰਡਾ ਤੇ ਇੱਕ ਇਹ ਸਿੱਧਾ ਕੁੰਡਾ, ਇਹਨਾਂ ਦੀ ਕੇਵਲ ਬਦਲੀ ਕਰਾਂਗੇ। ਉਲਟੀ ਸਾਈਡ ਤੋਂ ਇਹ ਦੂਸਰੇ ਕੁੰਡੇ ਨੂੰ ਆਪਾਂ ਪਹਿਲਾਂ ਬੁਣਾਂਗੇ, ਪਹਿਲਾਂ ਵਾਲੇ ਕੁੰਡੇ ਨੂੰ ਬਾਅਦ ਵਿੱਚ। ਇੱਕ ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਇਹ ਦੇਖੋ ਜਿਹੜੇ ਗੱਠ ਵਾਲੇ ਨੇ 2 ਕੁੰਡੇ, ਇਹਨਾਂ ਚੋਂ ਪਹਿਲਾ ਕੁੰਡਾ ਜਿਹੜਾ
ਇਹਦੀ ਤੇ ਇੱਕ ਇਹ ਸਿੱਧੇ ਕੁੰਡੇ ਦੀ ਕੇਬਲ ਬਦਲੀ ਕਰਾਂਗੇ ਅੱਗੇ ਵਾਲੀ ਸਾਈਡ ਤੋਂ। ਇਸ ਕੁੰਡੇ ਨੂੰ ਅੱਗੇ ਲੈ ਕੇ ਆਵਾਂਗੇ, ਇਸ ਕੁੰਡੇ ਨੂੰ ਪਿੱਛੇ। ਦੂਸਰੇ ਕੁੰਡੇ ਨੂੰ ਪਹਿਲਾਂ ਬੁਣਾਂਗੇ, ਪਹਿਲਾਂ ਵਾਲੇ ਕੁੰਡੇ ਨੂੰ ਬਾਅਦ ਵਿੱਚ। ਅੱਗੇ ਇੱਕ ਗੱਠ ਵਾਲਾ ਕੁੰਡਾ ਤੇ ਇੱਕ ਇਹ ਸਿੱਧਾ ਕੁੰਡਾ, ਇਹਨਾਂ ਦੀ ਕੇਬਲ ਬਦਲੀ ਕਰਾਂਗੇ। ਦੂਸਰੇ ਕੁੰਡੇ ਨੂੰ ਪਹਿਲਾਂ ਬੁਣਾਂਗੇ, ਪਹਿਲਾਂ ਵਾਲੇ ਕੁੰਡੇ ਨੂੰ ਬਾਅਦ ਵਿੱਚ। ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਲਾਸਟ ਦਾ ਕੁੰਡਾ ਉਲਟਾ ਬੁਣਾਂਗੇ। ਇਹ 2 ਸਿਲਾਈਆਂ 'ਚ ਆਪਣਾ ਡਿਜ਼ਾਈਨ ਬਣ ਜਾਂਦਾ ਹੈ। ਤੇ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ ਦਿਖਾਈ ਦਿੰਦਾ ਤੇ ਉਲਟੀ ਸਾਈਡ ਤੋਂ ਇਸ ਤਰ੍ਹਾਂ। ਇਹ 2 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।